ਆਂਡੀ ਹੈ ਬਾਜੀ ਆ ਜਾਂਦੀ ਆਂਡੀ ਮੈਂ ਮੇਰਾ ਨਾਮ ਫਤਿਹ ਸਿੰਘ ਹੈ ਔਰ ਇਸ ਗਾਉਂ ਕਾ ਰਠਿਆਣ ਕਾ ਰਹਿਣੇ ਵਾਲਾ ਹੂੰ ਔਰ ਜੋ ਜੇ ਫੈਕਟਰੀਆਂ ਇੰਡਸਟਰੀ ਲਗਾਈ ਗਈ ਹੈ ਜੇ ਵੀ ਰਠਿਆਣ ਗਾਉਂ ਮੇਂ ਹੀ ਲਗਾਈ ਗਈ ਹੈ ਲੇਕਿਨ ਇਸਕਾ ਨਾਮ ਜੋ ਰੱਖਾ ਹੈ ਇੰਡਸਟਰੀ ਏਰੀਆ ਬੱਟਲ ਵਾਲੀਆਂ ਲੇਕਿਨ ਜ਼ਮੀਨ ਜੋ ਲਈ ਗਈ ਹੈ ਵੋ ਸਾਰੀ ਕੀ ਸਾਰੀ ਰਠਿਆਣ ਪਟਵਾਰ ਕੀ ਲਈ ਗਈ ਹੈ ਔਰ ਮਜ਼ੇਦਾਰ ਬਾਤ ਜੇ ਹੈ ਕਿ ਜੋ ਜੇ ਇੰਡਸਟਰੀ ਲਗਾਈ ਗਈ ਜਿਸ ਜਗ੍ਹਾ ਪਰ ਲਗਾਈ ਗਈ ਹੈ ਸਿਰਫ ਦੋ ਮਹੱਲੇ ਕੀ ਜ਼ਮੀਨ ਗਈ ਹੈ ਇੱਕ ਮਹੱਲਾ ਹੈ ਜਗੇਤਰਾ ਜਾੜ ਦੂਸਰਾ ਮਹੱਲਾ ਹੈ ਬਡਲੀਆਂ ਕਾ ਜਾੜ ਪਾਰਲਾ ਵੋ ਵਾਲਾ ਪੋਰਸ਼ਨ ਜੋ ਹੈ ਸਾਹਮਣੇ ਵਾਲਾ ਵੋ ਬਡਲੀ ਜਾੜ ਮਹੱਲੇ ਕੀ ਜ਼ਮੀਨ ਹੈ ਔਰ ਜੇ ਵਾਲਾ ਪੋਰਸ਼ਨ ਹੈ ਜੋ ਜੇ ਜਗੇਤਰਾ ਜਾੜ ਮਹੱਲੇ ਕੀ ਜ਼ਮੀਨ ਹੈ ਔਰ ਥੋੜ੍ਹਾ ਸਾ ਕੋਈ 5-10% ਏਰੀਆ ਜੋ ਹੈ ਮੰਨ ਲੈ ਕੇ ਖਰੂਣੀ ਮਹੱਲਾ ਔਰ ਟੁੰਡ ਮਹੱਲੇ ਕਾ ਹੈ ਕੋਈ 5% ਕੇ 10% ਇਤਨੀ ਲੈਂਡ ਹੈ ਔਰ ਇਨ ਫੈਕਟਰੀਓ ਜੋ ਜੇ ਫੈਕਟਰੀਆਂ ਲਗਾਈ ਗਈ ਹੈ ਜਿਸ ਜਗ੍ਹਾ ਪਰ ਇੱਕ ਤੋਂ ਜੇ ਸਮਝੋ ਕਿ ਇੱਕ ਸਟੇਡੀਅਮ ਕੀ ਸ਼ਕਲ ਮੇਂ ਲਗਾਈ ਗਈ ਹੈ ਕਿ ਜੈਸੇ ਸਟੇਡੀਅਮ ਮੇਂ ਸੀੜੀਆਂ ਲਗਾਈ ਹੋਤੀ ਹੈ ਚਾਰੋਂ ਤਰਫ ਦਰਸ਼ਕ ਬੈਠਤੇ ਹੈ ਉਧਰ ਦੇਖਣੇ ਕੇ ਲੀਏ ਬੀਚ ਮੇਂ ਗਰਾਊਂਡ ਬਣਾਈ ਜਾਤੀ ਹੈ ਤੋ ਐਸੇ ਹੀ ਜੇ ਇਸਕੇ ਚਾਰੋਂ ਤਰਫ ਜੋ ਹੈ ਪਾਪੂਲੇਸ਼ਨ ਹੈ ਗਣੀ ਵਾਦੀ ਹੈ ਔਰ ਇਸਕੇ ਸੈਂਟਰ ਮੇਂ ਜੋ ਹੈ ਜੇ ਇੰਡਸਟਰੀਜ਼ ਲਗਾਈ ਗਈ ਹੈ ਔਰ ਜੇ ਇੰਡਸਟਰੀ ਇਤਨੀ ਹਾਰਮਫੁੱਲ ਹੈ ਇਤਨੀ ਨੁਕਸਾਨਦੇਹ ਹੈ ਜੋ ਕੈਮੀਕਲ ਫੈਕਟਰੀਜ਼ ਹੈ ਖਾਸ ਕਰ ਜੋ ਛੋਟੇ ਯੂਨਿਟਸ ਹੈ ਜੈਸੇ ਮਾਡਰਨ ਫੈਕਟਰੀ ਹੈ ਛੋਟਾ ਯੂਨਿਟ ਹੈ ਜਾਂ ਸੀਮੈਂਟ ਕੀ ਫੈਕਟਰੀਜ਼ ਹੈ ਜੈਸੇ ਕਸ਼ਮੀਰ ਫੈਕਟਰੀ ਹੈ ਕਿਆ ਨਾਮ ਹੈ ਉਸਕਾ ਕਾਂਟੀਨੈਂਟ ਫੈਕਟਰੀ ਹੈ ਜਿੰਨਤ ਫੈਕਟਰੀ ਹੈ ਜੇ ਛੋਟੇ ਛੋਟੇ ਯੂਨਿਟ ਜੋ ਹੈ ਇਹਨਾਂ ਤੋਂ ਐਸਾ ਮੰਨ ਲੈ ਕੇ ਅੰਧਾਧੁੰਦੀ ਮਚਾਈ ਹੈ ਕਿ ਮੰਨ ਲੈ ਕਿ ਨਾ ਤੋਂ ਇਨਕੀ ਫੈਕਟਰੀਜ਼ ਕਵਰ ਹੈ ਆਇਰਨ ਸ਼ੀਟ ਦੇ ਨਾ ਕੁਛ ਖੁੱਲ੍ਹੇ ਛੱਡ ਪੜੇ ਹੈ ਔਰ ਜਬ ਜੇ ਫਲਾਈ ਐਸ਼ ਡਾਲਤੇ ਹੈ ਜਾਂ ਜੇ ਫੈਕਟਰੀ ਜਲਤੀ ਹੈ ਤੋ ਇਨਸੇ ਕਾਫੀ ਧੁੰਦ ਉੱਠਦੀ ਹੈ ਔਰ ਚਾਰੋਂ ਤਰਫ ਹੀ